ਪੂਰਾ ਪੰਜਾਬ ਇਸ ਅਫਸੋਸ ਦੇ ਵਿੱਚ ਹੈਗਾ ਕਿ ਇੱਕ ਹੋਰ ਹੀਰਾ ਅਸੀਂ ਗਵਾ ਲਿਆ। ਇਹ ਹਾਦਸਾ ਕਿਵੇਂ ਵਾਪਰਿਆ ਬਾਪੂ ਜੀ? ਪ੍ਰਾਈਵੇਟ ਗੱਡੀ ਆ ਰਹੀ ਸੀ, ਟੈਕਸੀ, ਜੋ ਕਿ ਆਊਟਸਾਈਡ ਸੀਗੀ, ਉਹ ਬੜੇ ਤੇਜ਼ ਸੀਗੀ ਜੀ। ਉਹਨੇ ਆਣ ਕੇ ਡਰਾਈਵਰ ਸੀਟ ਵਾਲੇ ਪਾਸੇ ਮਾਰਿਆ ਅਤੇ ਗੱਡੀ ਪਲਟ ਗਈ, ਅਤੇ ਗੱਡੀ ਪਲਟ ਕੇ ਦੇ ਇਹਦੀ ਗਰਦਨ ਦੇ ਵਿੱਚ ਪਿਛਲੇ ਪਾਸੇ ਸੱਟ ਲੱਗੀ ਜੀ, ਇਹਦੇ ਨਾਲ ਇਹਦੀ ਖੋਪਰੀ ਪਲਟ ਗਈ ਜੀ। ਸੋ ਪੰਜਾਬ ਦੇ ਲਈ ਖੇਡਦਾ ਸੀ ਪੰਮਾ, ਔਰ ਪੰਜਾਬ ਦਾ ਨਾਮ ਹੀ ਰੋਸ਼ਨ ਕਰ ਰਿਹਾ ਸੀਗਾ। 7 ਸਾਲ ਦੀ ਬੇਟੀ ਹੈ, 4 ਸਾਲ ਦਾ ਬੇਟਾ ਹੈ, ਸੋ ਘਰ ਪਰਿਵਾਰ ਹੈ, ਕੋਈ ਆਇਆ ਅਤੇ ਸਾਰੇ ਆਪਣੇ ਕਹਿ ਕੇ ਵਿਚਾਰ ਕਰਕੇ ਦੱਸ ਕੇ ਚਲੇ ਗਏ ਜੀ, ਅਤੇ ਹਾਲੇ ਕੋਈ ਗੱਲਬਾਤ ਸਾਡੇ ਨਾਲ ਕੋਈ ਗੱਲਬਾਤ ਨਹੀਂ। ਪਰਿਵਾਰ ਨੂੰ ਹੋਰ ਕੋਈ ਸਹਾਰਾ ਜਾਂ ਸਪੋਰਟ ਹੈ ਕਿਸੇ ਕਿਸਮ ਦੀ? ਇਹਦਾ ਗੇਮ ਦੇ ਸਿਰ 'ਤੇ ਸਾਰਾ ਕਾਰੋਬਾਰ ਚੱਲਦਾ ਸੀਗਾ, ਅਤੇ ਹੁਣ ਗੇਮ ਤਾਂ ਗਈ ਅਤੇ ਨਾਲ ਆਪ ਵੀ ਗਿਆ ਜੀ। ਬੱਚੇ ਛੋਟੇ ਛੋਟੇ ਹੈ, 3 ਸਾਲ ਦਾ ਮੁੰਡਾ ਜੀ, 9 ਸਾਲ ਦੀ ਬੇਟੀ ਹੈ। ਸਾਡਾ ਬੱਚਾ ਐਡਾ ਹੋਣਹਾਰ ਸੀ, ਜਿਹਨੇ ਇਲਾਕੇ ਦੇ ਵਿੱਚ ਵਰਲਡ ਦੇ ਵਿੱਚ ਨਾਮ ਚਮਕਾਇਆ, ਅਤੇ ਉਹਨਾਂ ਦੀ ਮਿਸਿਜ ਨੂੰ ਵੀ ਦੇ ਕਿਤੇ ਕੋਈ ਸਰਕਾਰੀ ਜੋਬ ਮਿਲ ਜਾਏ, ਅਤੇ ਮੈਂ ਗੌਰਮੈਂਟ ਦਾ ਬਹੁਤ ਧੰਨਵਾਦ। ਪੰਜਾਬ ਦੀ ਜਵਾਨੀ ਆਏ ਦਿਨ ਕਿਸੇ ਨਾ ਕਿਸੇ ਨੁਕਸਾਨ ਦਾ ਸਾਹਮਣਾ ਕਰ ਰਹੀ ਹੈ। ਕਈ ਵਾਰ ਹਾਦਸੇ ਹਾਵੀ ਹੋ ਜਾਂਦੇ ਨੇ, ਕਈ ਵਾਰ ਹਮਲੇ ਹੋ ਜਾਂਦੇ ਨੇ, ਕਈ ਵਾਰੀ ਕਈ ਜਵਾਨੀਆਂ ਜਿਹੜੀਆਂ ਨਸ਼ਿਆਂ ਦੀ ਭੇਟ ਚੜ੍ਹ ਜਾਂਦੀਆਂ ਨੇ। ਜਿਹੜੇ ਭਲਵਾਨ ਨੇ, ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨ ਵਾਲੇ ਨੇ, ਉਹਨਾਂ ਦੀ ਅਗਰ ਜਵਾਨੀ ਦੀ ਗੱਲ ਕੀਤੀ ਜਾਵੇ ਤਾਂ ਉਹ ਕਈ ਵਾਰ ਹਾਦਸਿਆਂ ਦਾ ਸ਼ਿਕਾਰ ਹੁੰਦੀ ਹੈ। ਅਜਿਹਾ ਭਿਆਨਕ ਹਾਦਸਾ ਜਿਹੜਾ ਹੈ 29 ਮਈ ਨੂੰ ਸਾਹਮਣੇ ਆਇਆ, ਜਦੋਂ ਅੰਤਰਰਾਸ਼ਟਰੀ ਪੱਧਰ ਦਾ ਕਬੱਡੀ ਖਿਡਾਰੀ ਪਰਮਜੀਤ ਸਿੰਘ ਪੰਮਾ ਸੋਹਾਣਾ ਸਾਨੂੰ ਸਭ ਨੂੰ ਅਲਵਿਦਾ ਆਖ ਗਿਆ। ਸੋ ਅੱਜ ਜਦੋਂ ਉਹਨਾਂ ਦੇ ਭੋਗ ਪਾਏ ਗਏ ਨੇ, ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ, ਪਿਤਾ ਜੀ ਇੱਥੇ ਸਾਡੇ ਨਾਲ ਬੈਠੇ ਨੇ। ਅਫਸੋਸ ਦਾ ਮਾਹੌਲ ਹੈ, ਪੂਰੇ ਪੰਜਾਬ ਦੇ ਵਿੱਚ ਅਫਸੋਸ ਦਾ ਮਾਹੌਲ ਹੈ, ਕਿਉਂਕਿ ਇਸ ਅੰਤਰਰਾਸ਼ਟਰੀ ਖਿਡਾਰੀ ਨੇ 10-12 ਜੂਨ ਨੂੰ ਕੈਨੇਡਾ ਜਾ ਕੇ ਪੰਜਾਬ ਦੀ ਨੁਮਾਇੰਦਗੀ ਕਰਨੀ ਸੀ ਅਤੇ ਪੰਜਾਬ ਦੇ ਲਈ ਇੱਕ ਹੋਰ ਜਿੱਤ ਦਰਜ ਕਰਵਾਉਣੀ ਸੀਗੀ। ਅਫਸੋਸ ਕਿ ਉਹ ਅੱਧ ਵਿਚਾਲੇ ਅਧੂਰੀ ਰਹਿ ਗਈ, ਉਸ ਦੇ ਨਾਲ ਹੀ ਨਾਲ ਪਰਿਵਾਰ ਦੀਆਂ ਜ਼ਿੰਮੇਦਾਰੀਆਂ। ਸੋ ਪਿਤਾ ਜੀ ਨਾਲ ਗੱਲ ਕਰਾਂਗੇ, ਇੱਥੇ ਪਿਆਰਾ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਦਰਸ਼ਕ ਤੁਹਾਨੂੰ ਸੁਣ ਰਹੇ ਨੇ, ਔਰ ਅੱਜ ਪੂਰਾ ਪੰਜਾਬ ਇਸ ਅਫਸੋਸ ਦੇ ਵਿੱਚ ਹੈਗਾ ਕਿ ਇੱਕ ਹੋਰ ਹੀਰਾ ਅਸੀਂ ਗਵਾ ਲਿਆ। ਸੋ ਇਹਨੂੰ ਅਸੀਂ ਭਾਣਾ ਕਹੀਏ ਕਿ ਕੀ ਕਹੀਏ, ਪਰ ਹਾਦਸੇ ਕਿਸੇ ਨਾਲ ਵੀ ਹੋ ਜਾਂਦੇ ਨੇ, ਪਰ ਸ਼ਾਇਦ ਸਾਡੇ ਲਈ ਇਹ ਮਹਿੰਗਾ। ਹਾਂਜੀ, ਪਰਮਜੀਤ ਪੰਮਾ ਮੇਰਾ ਬੱਚਾ ਸੀਗਾ ਜੀ, ਇਹਦਾ 21/7/1990 ਦਾ ਜਨਮ ਸੀਗਾ ਜੀ। ਇਹਨੇ REA ਸਕੂਲ 'ਚੋਂ ਪੜ੍ਹਾਈ ਕੀਤੀ ਹੈ ਜੀ, +2 ਕੀਤੀ ਸੀਗੀ। ਉਸ ਤੋਂ ਬਾਅਦ ਇਹ 32 ਕਿੱਲੋ ਤੋਂ ਖੇਡਣ ਲੱਗ ਗਿਆ ਸੀਗਾ ਜੀ, ਅਲੱਗ ਅਲੱਗ ਪਿੰਡਾਂ ਦੇ ਵਿੱਚ ਖੇਡਣ ਲੱਗ ਗਿਆ। ਉਸ ਤੋਂ ਬਾਅਦ ਜੀ ਇਹ ਅਕੈਡਮੀ ਮੌਲੀ ਦੇ ਵਿੱਚ ਚਲੇ ਗਿਆ, ਉੱਥੋਂ ਵੱਡਾ ਪਲੇਅਰ ਬਣ ਗਿਆ ਜੀ। ਇਹ ਬਣ ਕੇ ਨੇ ਵੱਖ ਵੱਖ ਕਲੱਬਾਂ 'ਚ ਅਤੇ ਵੱਖ ਵੱਖ ਕੰਟਰੀਆਂ 'ਚ, ਕੈਨੇਡਾ 'ਚ 2011 'ਚ ਪਹਿਲਾਂ ਕੈਨੇਡਾ ਗਿਆ ਜੀ, ਇਹ ਉੱਥੇ ਖੇਡ ਕੇ ਆਇਆ। ਉਸ ਤੋਂ ਬਾਅਦ ਲਗਾਤਾਰ ਜੀ ਇਹ ਵਿਦੇਸ਼ਾਂ ਦੇ ਵਿੱਚ ਖੇਡਦਾ ਜਾ ਰਿਹਾ, ਦੁਬਈ ਵੀ ਖੇਡਿਆ ਜੀ ਅਤੇ ਇਟਲੀ ਵੀ ਖੇਡਿਆ ਜੀ। ਇਹ ਕੋਈ ਮੁਲਕ ਆ ਜਾਂ ਨਹੀਂ ਜਿੱਥੇ ਨਾ ਇਹ ਗਿਆ ਹੋਏ, ਅਤੇ ਸਾਰੇ ਮੁਲਕਾਂ 'ਚ ਇਹ ਵਧੀਆ ਪ੍ਰਦਰਸ਼ਨ ਕਰਕੇ ਆਇਆ, ਬਹੁਤ ਵੱਡੇ ਵੱਡੇ ਇਨਾਮ ਜਿੱਤੇ ਹਨ ਜੀ ਨੇ। ਅਤੇ ਇਹ ਜਦੋਂ ਅਸੀਂ ਕਹੀਏ ਕਿ ਹੁਣ ਜਿਹੜੇ ਹਾਦਸੇ ਹੁੰਦੇ ਨੇ ਉਹਨਾਂ ਨੂੰ ਤਾਂ ਅਸੀਂ ਕੀ ਆਖ ਸਕਦੇ ਹਾਂ, ਕਿ ਪਰਮਾਤਮਾ ਦੀ ਰਜ਼ਾ ਕਹਿ ਲਈਏ ਕਿ ਕੀ ਕਹਿ ਲਈਏ, ਪਰ
ਬਹੁਤ ਵੱਡਾ ਘਾਟਾ ਜਿਹੜਾ ਪਰਿਵਾਰ ਦੇ ਲਈ ਤਾਂ ਨਾ ਮੁੱਕਣ ਵਾਲਾ ਘਾਟਾ, ਪੰਜਾਬ ਦੇ ਲਈ ਵੀ ਘਾਟਾ। ਸੋ ਇਹ ਹਾਦਸਾ ਕਿਵੇਂ ਵਾਪਰਿਆ ਬਾਪੂ ਜੀ, ਅਗਰ ਕੁਛ ਵੇਰਵਾ ਸਾਹਮਣੇ ਆਇਆ ਹੋਵੇ ਜਾਂ ਇਨਵੈਸਟੀਗੇਸ਼ਨ 'ਚ ਕੁਛ ਸਾਹਮਣੇ ਆਇਆ ਹੋਵੇ। ਇਹਨੇ 10 ਤਰੀਕ ਨੂੰ ਕੈਨੇਡਾ ਜਾਣਾ ਸੀਗਾ ਜੀ, ਅਤੇ ਉਹਦੇ ਵਾਸਤੇ ਪ੍ਰੈਕਟਿਸ ਕਰਦਾ ਸੀਗਾ ਇਹ ਮੌਲੀ ਵੈਦਵਾਨ ਅਕੈਡਮੀ, ਉੱਥੇ ਸਾਰੇ ਮੁੰਡੇ ਪ੍ਰੈਕਟਿਸ ਕਰਦੇ ਸੀ। ਇਹ 5 ਵਜੇ ਘਰਾਂ ਤੋਂ ਗਿਆ ਜੀ, ਉੱਥੇ ਜਾ ਕੇ ਇਹਨੇ ਪ੍ਰੈਕਟਿਸ ਕੀਤੀ, ਪ੍ਰੈਕਟਿਸ ਕਰਕੇ ਉੱਥੇ ਗੱਲਾਂ ਬਾਤਾਂ ਮਾਰਦੇ ਰਹੇ, ਮੁੰਡੇ ਬੈਠੇ ਰਹੇ। ਉਸ ਤੋਂ ਬਾਅਦ ਇਹ ਆਪਣੀ ਗੱਡੀ ਲੈ ਕੇ, ਸਕਾਰਪੀਓ ਗੱਡੀ ਇਹਦੇ ਕੋਲ ਸੀਗੀ, ਗੱਡੀ ਦੇ ਵਿੱਚ ਇਹ 10-11 ਵਜੇ ਇਹ ਘਰ ਨੂੰ ਆਇਆ। ਜਦਕਿ ਇਹ MIT ਸਕੂਲ ਸੈਕਟਰ 89 ਦੇ ਕੋਲ ਆਇਆ, ਇੱਕ ਪਰਲੇ ਪਾਸੇ ਤੋਂ ਗੱਡੀ, ਪ੍ਰਾਈਵੇਟ ਗੱਡੀ ਆ ਰਹੀ ਸੀ, ਟੈਕਸੀ, ਜੋ ਕਿ ਆਊਟਸਾਈਡ ਸੀਗੀ, ਉਹ ਬੜੇ ਤੇਜ਼ ਸੀਗੀ ਜੀ। ਉਹਨੇ ਆਣ ਕੇ ਡਰਾਈਵਰ ਸੀਟ ਵਾਲੇ ਪਾਸੇ ਮਾਰਿਆ, ਅਤੇ ਪੰਮੇ ਸੁਹਾਣੇ ਨੇ, ਇਹਨੇ ਮੇਰੇ ਬੇਟੇ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਬੜਾ ਕੱਟ ਮਾਰਿਆ, ਕੱਟ ਮਾਰਨ ਦੇ ਨਾਲ ਗੱਡੀ ਦਾ ਬੈਲੈਂਸ ਵਿੜ ਕੇ, ਅਤੇ ਗੱਡੀ ਪਲਟ ਗਈ, ਅਤੇ ਗੱਡੀ ਪਲਟ ਕੇ ਦੇ ਇਹਦੀ ਗਰਦਨ ਦੇ ਵਿੱਚ ਪਿਛਲੇ ਪਾਸੇ ਸੱਟ ਲੱਗੀ ਜੀ, ਇਹਦੇ ਨਾਲ ਇਹਦੀ ਖੋਪਰੀ ਪਟ ਗਈ ਜੀ, ਅਤੇ ਜਾਂ ਰੱਬ ਜਾਣੇ ਕਿ ਸ਼ੀਸ਼ੇ ਨਾਲ ਹੋ ਗਿਆ ਜੀ ਇਹ ਕਾਰ। ਅਤੇ ਉਸ ਤੋਂ ਬਾਅਦ ਅਸੀਂ ਮੌਕੇ 'ਤੇ ਪਹੁੰਚੇ ਜੀ, ਜਦੋਂ ਸਾਨੂੰ ਫੋਨ ਆਇਆ, ਅਸੀਂ ਫਿਰ ਸੋਹਾਣਾ ਹੋਸਪਿਟਲ ਦੇ ਵਿੱਚ ਲੈ ਕੇ, ਜਿੱਥੇ ਕਿ ਡਾਕਟਰਾਂ ਨੇ ਮ੍ਰਿਤ ਕਰ ਦਿੱਤਾ। ਸੋ ਇਹ ਸਾਰਾ ਘਟਨਾਕ੍ਰਮ ਸਾਰੇ ਲੋਕ ਵੀ ਜਾਣਦੇ, ਪੰਜਾਬ ਸਰਕਾਰ ਵੀ ਜਾਣਦੀ ਹੈ। ਸੋ ਸਰਕਾਰਾਂ ਨੂੰ ਤੁਹਾਡੀ ਕੀ ਅਪੀਲ ਹੈ ਇਸ ਸਮੇਂ ਪਰਿਵਾਰ ਦੇ ਨਾਲ ਆ ਕੇ ਕੋਈ ਖੜਿਆ, ਕਿਉਂਕਿ ਅਸੀਂ ਅਗਰ ਗੱਲ ਕਰੀਏ, ਸੋ ਪੰਜਾਬ ਦੇ ਲਈ ਖੇਡਦਾ ਸੀ ਪੰਮਾ ਔਰ ਪੰਜਾਬ ਦਾ ਨਾਮ ਹੀ ਰੋਸ਼ਨ ਕਰ ਰਿਹਾ ਸੀਗਾ। ਸੋ ਕੀ ਕੋਈ ਕਿਸੇ ਵੱਲੋਂ ਸਪੋਰਟ ਜਾਂ ਕੁਛ, ਕਿਉਂਕਿ ਜ਼ਿੰਮੇਦਾਰੀਆਂ ਨੇ, 7 ਸਾਲ ਦੀ ਬੇਟੀ ਹੈ, 4 ਸਾਲ ਦਾ ਬੇਟਾ ਹੈ, ਸੋ ਘਰ ਪਰਿਵਾਰ ਹੈ, ਕੋਈ ਆਇਆ? ਹਾਲ ਤਾਂ ਜੀ ਆਈ ਜਾਂਦੇ ਆ ਜੀ, ਵੈਸੇ ਸਰਕਾਰ ਵੱਲੋਂ ਕਹਿ ਕੇ ਹਲੇ ਚਲੇ ਜਾਂਦੇ ਆ ਜੀ, ਹਲੇ ਕੋਈ ਗੱਲਬਾਤ ਸਾਡੇ ਨਾਲ, ਕੋਈ ਫਾਈਨਲ ਗੱਲ ਕੋਈ ਨਹੀਂ ਹੋਈ ਹੈ ਜੀ ਹਲੇ, ਅਤੇ ਕੋਈ ਨਹੀਂ ਜੀ, ਅਸੀਂ ਤੁਹਾਡੇ ਨਾਲ ਸਪੋਰਟ ਕਰਾਂਗੇ, ਅਤੇ ਹੌਲੀ ਹੌਲੀ ਤੁਹਾਨੂੰ ਦੱਸਾਂਗੇ ਜੀ, ਅਤੇ ਹਲੇ ਕੋਈ ਗੱਲਬਾਤ ਨਹੀਂ। ਅੱਜ ਭੋਗ 'ਤੇ ਆਪਣੇ ਕੰਗ ਸਾਹਿਬ ਵੀ ਆਏ ਸੀ, ਜੋ ਕਿ ਹੁਣੇ MP ਨਵੇਂ ਬਣੇ ਅਨੰਦਪੁਰ ਸਾਹਿਬ ਤੋਂ, ਅਤੇ MLA ਸਾਡੇ ਇੱਥੇ ਆ ਜੀ ਕੁਲਵੰਤ ਸਿੰਘ ਵੀ ਆਏ ਸੀਗੇ, ਅਤੇ ਸਾਬਕਾ ਮੰਤਰੀ ਆਪਣਾ ਸਿੱਧੂ ਸਾਹਿਬ ਵੀ ਆਏ ਸੀਗੇ, ਅਤੇ ਸਾਰੇ ਆਪਣੇ ਕਹਿ ਕੇ ਵਿਚਾਰ ਕਰਕੇ ਦੱਸ ਕੇ ਚਲੇ ਗਏ ਜੀ, ਅਤੇ ਹਲੇ ਕੋਈ ਗੱਲਬਾਤ ਸਾਡੇ ਨਾਲ, ਕੋਈ ਗੱਲਬਾਤ ਨਹੀਂ। ਸੋ ਪਰਿਵਾਰ ਨੂੰ ਹੋਰ ਕੋਈ ਸਹਾਰਾ ਜਾਂ ਸਪੋਰਟ ਹੈ ਕਿਸੇ ਕਿਸਮ ਦੀ, ਜਾਂ ਕਮਾਈ ਦੇ ਸਾਧਨ ਜਾਂ ਕੁਛ, ਕਿਵੇਂ ਗੁਜ਼ਰ ਵਸਰ ਹੋਏਗਾ? ਮੈਂ ਇਸ ਲਈ ਇਹ ਸਵਾਲ ਪੁੱਛਦਾ ਪਿਆ, ਹੈ ਤਾਂ ਤੁਹਾਡਾ ਨਿੱਜੀ ਹੈ, ਪਰ ਜ਼ਰੂਰੀ ਹੈ ਉਹਨਾਂ ਲੋਕਾਂ ਦੇ ਕੰਨਾਂ ਤੱਕ ਪਹੁੰਚਣਾ ਜੋ ਮਦਦ ਕਰ ਸਕਦੇ ਨੇ, ਨਾਲ ਪਰਿਵਾਰ ਦੇ ਖੜ ਸਕਦੇ ਨੇ, ਇਸ ਲਈ ਤੁਹਾਡੇ ਤੋਂ ਸਵਾਲ ਪੁੱਛੇ। ਸਰ ਮੈਂ ਜੀ ਪਹਿਲਾਂ ਜਦੋਂ ਇੱਥੋਂ ਮੈਂ ਵੀ ਪਹਿਲਾਂ ਕਬੱਡੀ ਖੇਡਦਾ ਰਿਹਾ, ਅਤੇ ਇਸ ਨੂੰ ਮੈਨੂੰ ਦੇਖ ਕੇ ਮੇਰਾ ਮਨ 'ਚ ਆਇਆ ਸੀ ਕਿ ਮੈਂ ਵੀ ਆਪਣੇ ਕਿਸੇ ਬੱਚੇ ਨੂੰ ਵੱਡਾ ਪਲੇਅਰ ਬਣਾਵਾਂ। ਉਹਦੀ ਜਿਹੜੀ ਗੁਰਤੀ ਉਹਨੂੰ ਘਰ 'ਤੇ ਮਿਲੀ ਹੈ ਜੀ, ਇੱਥੋਂ ਹੀ ਉਹ ਵੱਡਾ ਪਲੇਅਰ ਬਣ ਕੇ ਗਿਆ, ਅਤੇ ਵੱਡੇ ਪਲੇਅਰ ਹੋਣ ਦੇ ਕਾਰਨ ਤਾਂ ਮੇਰੇ ਥੋੜ੍ਹੀ ਸੱਟ ਲੱਗ ਗਈ ਸੀਗੀ, ਅਤੇ ਫਿਰ ਮੈਂ ਪੰਜਾਬ ਪੁਲਿਸ 'ਚ ਭਰਤੀ ਹੋ ਗਿਆ ਜਾਂ ਉਹਦੇ ਵੱਲੋਂ ਮੈਂ ASA ਰਿਟਾਇਰ ਹੋ ਗਿਆ ਸੀਗਾ ਜੀ। ਰਿਟਾਇਰ ਹੋਏ ਤੋਂ ਬਾਅਦ ਹੁਣ ਇਹ ਸਾਡਾ ਜਿਹੜਾ ਗੁਜ਼ਾਰਾ ਸੀਗਾ, ਇਹ ਮੁੰਡਾ ਆਪਣੇ ਬੱਚਿਆਂ ਨੂੰ ਪਾਲਦਾ ਸੀਗਾ, ਇਹਦਾ ਗੇਮ 'ਤੇ ਸਿਰ 'ਤੇ ਸਾਰਾ ਕਾਰੋਬਾਰ ਚੱਲਦਾ ਸੀਗਾ, ਅਤੇ ਹੁਣ ਗੇਮ ਤਾਂ ਗਈ ਅਤੇ ਨਾਲ ਆਪ ਵੀ ਗਿਆ ਜੀ। ਇਸ ਕਰਕੇ ਸਾਡਾ ਬੱਚੇ ਛੋਟੇ ਛੋਟੇ ਹੈ, 3 ਸਾਲ ਦਾ ਮੁੰਡਾ ਜੀ, 2 ਸਾਲ ਆਪਣੇ 9 ਸਾਲ ਦੀ ਬੇਟੀ ਹੈ, ਲੋਰੀਅਨਸ ਪਬਲਿਕ ਸਕੂਲ 'ਚ ਪੜ੍ਹਦੀ ਹੈ ਜੀ, ਇਹ 4th ਕਲਾਸ 'ਤੇ ਪੜ੍ਹਦੀ ਹੈ। ਇਹ ਬੜਾ ਮੁਸ਼ਕਲ ਹੁੰਦਾ ਜਦੋਂ ਇੱਕ ਘਰ ਦੇ ਵਿੱਚ ਜਿਹੜਾ ਕਮਾਉਣ ਵਾਲਾ ਹੱਥ ਹੋਵੇ ਉਹ ਨਾ ਹੋਵੇ, ਬੱਚਿਆਂ ਦੀ ਪੜ੍ਹਾਈ ਸਭ ਕੁਛ। ਇੱਕ ਅਸੀਂ ਮੈਂ ਪਰਸਨਲ ਤੌਰ ਦੇ ਉੱਤੇ ਇਹ ਗੱਲ ਕਰ ਰਿਹਾ ਕਿ ਅਗਰ ਇੱਕ ਅੰਤਰਰਾਸ਼ਟਰੀ ਖਿਡਾਰੀ ਦਾ ਪਰਿਵਾਰ, ਉਸਦੇ ਬੱਚੇ ਜਿਹੜੇ ਨੇ ਉਹ ਪੜ੍ਹਾਈ ਦੇ ਹੱਕਦਾਰ ਨੇ, ਚੰਗੀ ਪੜ੍ਹਾਈ ਦੇ, ਕਿਉਂਕਿ ਕੱਲ੍ਹ ਨੂੰ ਉਹ ਵੀ ਕੁਛ ਚੰਗਾ ਕਰ ਪਾਉਣਗੇ। ਸੋ
ਬਿਨਾਂ ਬਾਪ ਦੇ ਕੋਈ ਕਹਿੰਦੇ ਆ ਕਿ ਕੋਈ ਬੱਚੇ ਨਹੀਂ ਪਾਲਦਾ ਹੁੰਦਾ, ਸੋ ਇੱਥੇ ਬਹੁਤ ਵੱਡੀ ਲੋੜ ਬਣ ਜਾਂਦੀ ਹੈ ਕਿ ਉਹ ਬੱਚੇ ਵੀ ਵੱਡੇ ਹੋ ਕੇ ਨਾਮ ਰੋਸ਼ਨ ਕਰਨਗੇ ਪੰਜਾਬ ਦਾ, ਤਾਂ ਜ਼ਰੂਰੀ ਹੈ ਕਿ ਪੰਜਾਬ ਦੀ ਸਰਕਾਰ ਜਿਹੜੀ ਉਹ ਆ ਕੇ ਬਾਂਹ ਫੜੇ। ਸਰਕਾਰ ਦੀ ਨੁਮਾਇੰਦਗੀਆਂ ਵੱਲੋਂ ਇਸ ਗੱਲ ਦਾ ਭਰੋਸਾ ਤਾਂ ਦਿੱਤਾ ਗਿਆ, ਤੁਹਾਨੂੰ ਕੀ ਲੱਗ ਰਿਹਾ ਕਿ? ਮੈਂ ਤਾਂ ਇਹੀ ਬੇਨਤੀ ਕਰਦਾ ਸਰਕਾਰ ਨੂੰ ਜੀ, ਛੋਟੇ ਛੋਟੇ ਬੱਚੇ ਹੈ ਇਹਨਾਂ ਦੀ ਦੇਖਭਾਲ ਵਾਸਤੇ, ਇਹਨਾਂ ਦਾ ਜਿਹੜਾ ਡੈਡੀ ਸੀ ਉਹ ਤਾਂ ਗੁਜ਼ਰ ਗਿਆ ਜੀ ਹੁਣ, ਅਤੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਇਰਾਂ ਨੂੰ ਵੀ ਮੈਂ ਸਾਰਿਆਂ ਨੂੰ ਕਹਿੰਦਾ ਵੀ ਇਹ ਬੱਚੇ ਦਾ ਧਿਆਨ ਰੱਖਿਆ ਵੇ, ਇਹਦੀ ਕੁਛ ਫੀਸ ਦੇ ਵਿੱਚ ਮਦਦ ਕੀਤੀ ਜਾਵੇ ਜੀ, ਅਤੇ ਗੌਰਮੈਂਟ ਦੀ ਜੋਬ ਮੈਂ ਗੌਰਮੈਂਟ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਸਾਡਾ ਬੱਚਾ ਐਡਾ ਹੋਣਹਾਰ ਸੀ ਜਿਹਨੇ ਇਲਾਕੇ ਦੇ ਵਿੱਚ ਵਰਲਡ ਦੇ ਵਿੱਚ ਨਾਮ ਚਮਕਾਇਆ, ਅਤੇ ਉਹਨਾਂ ਦੀ ਮਿਸ਼ਜ ਨੂੰ ਦੇ ਕਿਤੇ ਕੋਈ ਸਰਕਾਰੀ ਜੋਬ ਮਿਲ ਜਾਏ, ਅਤੇ ਮੈਂ ਗੌਰਮੈਂਟ ਦਾ ਬਹੁਤ ਧੰਨਵਾਦ ਕਰਾਂ। ਬਹੁਤ ਬਹੁਤ ਸੁਖਾਲਾ ਹੋ ਜੂਗਾ ਕਿ ਚਲੋ ਪਰਿਵਾਰ ਅੱਗੇ ਚੱਲ ਪਾਊਗਾ। ਹੁਣ ਤਾਂ ਯਾਦਾਂ ਹੀ ਰਹਿ ਗਈਆਂ, ਸੋ ਜਿਹੜਾ ਹੁਣ ਵੀ ਕੈਨੇਡਾ ਜਾ ਕੇ ਤਿਆਰੀ ਸੀਗੀ ਉਸਦੀ, ਕਬੱਡੀ ਕੱਪ ਖੇਡਣ ਦੀ ਉਹ ਤਿਆਰੀ ਦੇ ਵਿੱਚ ਪੰਮਾ ਲੱਗਿਆ ਹੋਇਆ ਸੀ, ਸੋ ਪੂਰੀਆਂ ਉਮੀਦਾਂ ਸੀਗੀਆਂ ਕਿ ਉੱਥੇ ਵੀ ਬੱਲੇ ਬੱਲੇ ਕਰਾ ਕੇ ਆਊਗਾ। ਸੋ ਅਗਰ ਕੁਛ ਕਹਿਣਾ ਚਾਹੋ ਖਿਡਾਰੀਆਂ ਲਈ, ਪੰਜਾਬ ਦੀ ਜਵਾਨੀ ਨੂੰ, ਨੌਜਵਾਨਾਂ ਨੂੰ ਅਗਰ ਕੋਈ ਸੁਨੇਹਾ ਦੇਣਾ ਚਾਹੋ, ਪੰਮਾ ਕੀ ਚਾਹੁੰਦਾ ਸੀ ਕਿ ਪੰਜਾਬ ਦੀ ਜਵਾਨੀ ਕਿੱਧਰ ਨੂੰ ਜਾਵੇ, ਪੰਮਾ ਕੀ ਸੋਚਦਾ ਸੀ, ਉਹ ਸੋਚਾਂ ਤੁਹਾਡੇ ਨਾਲ ਹੋਣਗੀਆਂ ਤਾਂ ਤੁਸੀਂ? ਪੰਮਾ ਤਾਂ ਜੀ ਸਾਰੀ ਜ਼ਿੰਦਗੀ ਜਿਹੜੇ ਪਲੇਅਰ ਹੈ, ਪਹਿਲਾਂ ਤਾਂ ਆਪ ਚੰਗਾ ਇਨਸਾਨ ਸੀਗਾ ਜੀ, ਉਹ ਸਾਰੇ ਕਹਿੰਦਾ ਸੀ ਵੀ ਪਹਿਲਾਂ ਖੇਡਣ ਦੇ ਪਹਿਲਾਂ ਚੰਗਾ ਇਨਸਾਨ ਬਣਨਾ ਚਾਹੀਦਾ, ਚੰਗਾ ਇਨਸਾਨ ਬਣੋ, ਮਾਂ ਬਾਪ ਕੀ ਸੇਵਾ ਕਰੋ ਜੀ, ਅਤੇ ਚੰਗੇ ਪਲੇਅਰ ਬਣੋ, ਖੁਰਾਕ ਖਾਓ, ਅਤੇ ਬਾਹਰ ਕਲੱਬਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਹੜੇ ਆਏ ਸਾਲ ਉਹਨੂੰ ਬਾਹਰਲੇ ਵਿਦੇਸ਼ਾਂ 'ਚ ਬੁਲਾਉਂਦੇ ਸੀ, ਅਤੇ ਵਿਦੇਸ਼ਾਂ ਬੁਲਾ ਕੇ ਸਨਮਾਨਿਤ ਵੀ ਕਰਦੇ ਸੀਗੇ, ਚਾਰ ਪੈਸੇ ਵੀ ਮਿਲਦੇ ਸੀ, ਜਿਹਦੇ ਨਾਲ ਪੰਮੇ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਸੋ ਮਿਹਰਬਾਨੀ ਸਾਡੇ ਨਾਲ ਆਪਣਾ ਸਮਾਂ ਸਾਂਝਾ ਕਰਨ ਦੇ ਲਈ, ਤੁਹਾਡਾ ਦੁੱਖ ਸਾਂਝਾ ਕਰ ਰਿਹਾ ਪੂਰਾ ਪੰਜਾਬ, ਪਰ ਸ਼ਾਇਦ ਉਸ ਕਮੀ ਨੂੰ ਤਾਂ ਨਹੀਂ ਪੂਰਾ ਕਰ ਸਕਦੇ ਅਸੀਂ ਸਾਰੇ ਮਿਲ ਕੇ ਵੀ, ਪਰ ਅਰਦਾਸ ਕਰਾਂਗੇ ਵਾਹਿਗੁਰੂ ਦੇ ਅੱਗੇ ਕਿ ਪੰਮੇ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਸੋ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਥੈਂਕ ਯੂ ਸਰ, ਮੈਂ ਆਪ ਗਿਆ ਔਰ ਧੰਨਵਾਦ ਕਰਦਾ ਸਾਰੀ ਸਾਰੀ ਸੰਗਤ ਵੱਲੋਂ ਅਤੇ ਆਪ ਵੱਲੋਂ। ਸੋ ਮੈਂ ਪੰਜਾਬੀ ਟੀ ਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਇੱਕ ਵੀਡੀਓ ਤੁਸੀਂ ਦੇਖੀ ਹੈ, ਇਹ ਸਿਰਫ ਇੱਕ ਵੀਡੀਓ ਨਹੀਂ ਹੈਗੀ, ਸੋ ਇੱਕ ਨਿਵੇਦਨ ਹੈ, ਇੱਕ ਬੇਨਤੀ ਹੈ ਸਰਕਾਰਾਂ ਅੱਗੇ, ਤਾਂ ਕਿ ਇਸ ਪਰਿਵਾਰ ਨੂੰ ਹੁਣ ਜਿਹੜਾ ਹੈ ਉਹ ਸਪੋਰਟ ਕੀਤਾ ਜਾਵੇ, ਕਿਉਂਕਿ ਜਿਹੜਾ ਦੇਸ਼ ਲਈ ਨਾਂ ਚਮਕਾਉਣ ਵਾਲਾ ਹੀਰਾ ਸਾਡੇ ਹੱਥੋਂ ਖੋਹ ਲਿਆ ਗਿਆ, ਸੋ ਉਸਦੇ ਪਰਿਵਾਰ ਦੀ ਜ਼ਿੰਦਗੀ ਜਿਹੜੀ ਹੈ ਉਹ ਰੁਲਣ ਤੋਂ ਬਚ ਜਾਵੇ। ਸੋ ਦੇਖਦੇ ਰਹੋ ਮਾਏ ਪੰਜਾਬੀ ਟੀ ਵੀ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।